ਤੁਸੀਂ ਦੇਖ ਰਹੇ ਹੋ ਨਵਰੰਗ ਟੀਵੀ। ਅੰਮ੍ਰਿਤਸਰ ਦੇ ਨਜ਼ਦੀਕੀ ਪਿੰਡ ਜੰਡਿਆਲੀ ਵਿਖੇ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਨਸ਼ੇ ਦੀ ਪੂਰਤੀ ਕਰਨ ਪਹੁੰਚੇ ਦੋ ਲੋਕਾਂ ਵੱਲੋਂ ਪਿੰਡ ਦੇ ਸਰਪੰਚ 'ਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਇਸ ਮੌਕੇ 'ਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਦੋਵੇਂ ਨੌਜਵਾਨਾਂ ਨੂੰ ਪਿੰਡ ਵਾਸੀਆਂ ਨੇ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਪੁਲਿਸ ਹਵਾਲੇ ਕਰਨ ਤੋਂ ਪਹਿਲਾਂ ਪਿੰਡ ਵਾਸੀਆਂ ਵੱਲੋਂ ਉਹਨਾਂ ਦੀ ਜੰਮ ਕੇ ਛਿੱਤਰ ਪਰੇਡ ਵੀ ਕੀਤੀ ਗਈ। ਪਿੰਡ ਵਾਸੀਆਂ ਨੇ ਇਹ ਵੀ ਖੁਲਾਸਾ ਕੀਤਾ ਕਿ ਉਕਤ ਦੋਵੇਂ ਵਿਅਕਤੀ ਨਸ਼ਾ ਲੈਣ ਲਈ ਪਿੰਡ ਵਿੱਚ ਆਏ ਸਨ, ਜਿਨ੍ਹਾਂ ਨੇ ਪਿੰਡ ਦੇ ਸਰਪੰਚ 'ਤੇ ਗੋਲੀ ਚਲਾ ਦਿੱਤੀ, ਜਿਸ ਨਾਲ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਗੱਲ ਇਹ ਕਿ ਸਾਡੇ ਪਿੰਡ ਦੇ ਨੌਜਵਾਨ ਦੋ ਤਿੰਨ ਦਿਨ ਤੋਂ ਨਾਕਾ ਲਾ ਕੇ ਰੱਖ ਰਹੇ ਤਾਂ ਕਿ ਉੱਪਰਾ ਬੰਦਾ ਕੋਈ ਨਾ ਆ ਸਕੇ ਪਿੰਡ 'ਚ, ਕਿਉਂਕਿ ਕੋਰੋਨਾ ਕਰਕੇ ਪਿੰਡ ਦੇ ਵਿੱਚ ਨਾਕੇ ਲਾ ਰਹੇ ਕਿ ਉੱਪਰਾ ਬੰਦਾ ਪਿੰਡ 'ਚ ਨਾ ਕੋਈ ਆਵੇ। ਅੱਜ ਇਹਨਾਂ ਨੌਜਵਾਨਾਂ ਨੇ ਵੇਖਿਆ ਕਿ ਦੋ ਲੜਕੇ ਸਵਿਫਟ 'ਤੇ ਸੀਗੇ, ਇੱਕ ਬਾਈਕ 'ਤੇ ਸੀਗੇ, ਅਤੇ ਸਾਡੇ ਪਿੰਡ 'ਚੋਂ ਨਸ਼ਾ ਲੈਣ ਆਏ ਸੀਗੇ ਅਤੇ ਪਿੰਡ ਦੇ ਨੌਜਵਾਨਾਂ ਨੇ ਉਹਨਾਂ ਨੂੰ ਕਾਬੂ ਕਰ ਲਿਆ। ਮੌਕੇ 'ਤੇ ਉਹਨਾਂ ਦੇ ਕੋਲ ਹੈਰੋਇਨ ਸੀਗੀ, ਨਾਲ ਉਹਨਾਂ ਦੇ ਕੋਲ 10,000 ਰੁਪਇਆ ਕੈਸ਼ ਵੀ ਹੈਗਾ ਸੀਗਾ। ਉਹਨਾਂ ਨੂੰ ਕਾਬੂ ਕਰਕੇ ਫਿਰ ਇਹਨਾਂ ਨੇ ਪਿੰਡ ਵਾਲਿਆਂ ਨੇ ਬੰਨ੍ਹ ਲਿਆ ਅਤੇ ਮੌਕੇ 'ਤੇ ਪੁਲਿਸ ਨੂੰ ਕਾਲ ਕੀਤੀ ਆ। ਚੌਂਕੀ ਤੋਂ ਦੋ ਪੁਲਿਸ ਮੁਲਾਜ਼ਮ ਆਏ ਆ, ਅਤੇ ਪੁਲਿਸ ਮੁਲਾਜ਼ਮ ਦੇ ਮੌਜੂਦਾ ਉੱਥੇ ਖੜ੍ਹੇ ਸੀਗੇ ਅਤੇ ਦੋ ਜਣੇ ਬਾਈਕ 'ਤੇ ਆਏ ਆ, ਉਹਨਾਂ ਨੇ ਆਉਂਦਿਆਂ ਹੀ ਗੋਲੀਆਂ ਚਲਾਈਆਂ, ਦੋ ਗੋਲੀਆਂ ਚਲਾਈਆਂ। ਇੱਕ ਮੇਰਾ ਛੋਟਾ ਭਰਾ ਸਿਕੰਦਰ ਮੌਜੂਦਾ ਜਿਹੜਾ ਸਰਪੰਚ ਆ, ਉਹਦੇ ਲੱਤ 'ਤੇ ਵੱਜ ਕੇ ਨਿਕਲ ਗਈ ਆ। ਇੱਕ ਮੁੰਡਾ ਸਾਹਿਬ ਸਿੰਘ, ਉਹਦੇ ਵੀ ਜਿਹੜੀ ਉਹਦੇ ਪੱਟ 'ਚ ਵੱਜੀ ਆ ਗੋਲੀ। ਅਤੇ ਉਸ ਤੋਂ ਬਾਅਦ ਇਹ ਆ ਵੀ ਪਿੰਡ ਵਾਲਿਆਂ ਨੇ ਉਹਨਾਂ ਨੂੰ ਕਾਬੂ ਕੀਤਾ ਆ, ਜੋ ਪਿੰਡ ਵਾਲੇ ਉਹਨਾਂ ਦੇ ਪਿੱਛੇ ਦੌੜੇ, ਉਹਨਾਂ ਨੇ ਚਾਰ ਫੇਰ ਕੀਤੇ ਉਹਨਾਂ ਨੇ ਪਿੰਡ ਦੇ। ਉਹ ਜੰਡਿਆਲੇ ਦੇ ਹੀ ਆ ਮੁੰਡੇ, ਗੈਂਗਸਟਰ ਹੀ ਨਿਕਲੇ। ਪਹਿਲਾਂ ਉਹਨਾਂ ਨੇ ਇੱਕ ਇੰਸਪੈਕਟਰ ਨੂੰ ਇੱਕ ਨੂੰ ਮਾਰਿਆ, ਹਾਂ ਸ਼ੇਖਪੁਰੇ ਮੁਹੱਲੇ ਦੇ ਨੇ, ਅਤੇ ਕਾਬੂ ਕਰਕੇ ਪੁਲਿਸ ਵਾਲੇ ਉਹਨਾਂ ਨੂੰ ਲੈ ਗਏ ਨੇ। ਪਿੰਡ ਦੇ ਵਿੱਚੋਂ ਨਸ਼ਾ ਜਿਹੜਾ ਵੇਚਦਾ ਸੀ ਉਹ ਕੌਣ ਸੀ ਅਤੇ ਤੁਹਾਡੇ ਪਿੰਡ ਦੇ ਰਹਿਣ ਵਾਲਾ ਸੀ? ਉਧਰ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਉਕਤ ਦੋਵੇਂ ਵਿਅਕਤੀਆਂ ਨੂੰ ਕਾਬੂ ਕਰਕੇ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਧਿਕਾਰੀਆਂ ਮੁਤਾਬਕ ਇਸ ਮਾਮਲੇ ਵਿੱਚ ਜੋ ਵੀ ਸਚਾਈ ਸਾਹਮਣੇ ਆਈ ਉਸ ਹਿਸਾਬ ਨਾਲ ਹੀ ਕਾਰਵਾਈ ਕੀਤੀ ਜਾਵੇਗੀ। ਜਾਣੀਆਂ ਦੇ ਸਰਪੰਚ ਨੇ ਸਰਪੰਚ 'ਤੇ ਗੋਲੀ ਚਲਾਈ ਦੋ ਮੁੰਡਿਆਂ ਨੇ। ਉਹਦੇ ਸੰਬੰਧ ਫੋਨ ਆਇਆ ਸੀ ਸਾਨੂੰ ਕਿ ਇੱਦਾਂ ਮੁੰਡੇ ਕੋਈ ਪੈ ਗਏ ਆ ਕੇ ਸਾਨੂੰ, ਅਸੀਂ ਉਸੇ ਵੇਲੇ ਗੱਡੀਆਂ ਭਜਾਈਆਂ ਗਏ ਹਾਂ ਅਤੇ ਅੱਗੋਂ ਜਾ ਕੇ ਘੇਰਾ ਪਾਇਆ ਅਤੇ ਮੁੰਡੇ ਪਿੰਡ ਵਾਲਿਆਂ ਦੀ ਮਦਦ ਦੇ ਨਾਲ ਉਹ ਮੁੰਡੇ ਦੋਵੇਂ ਫੜ ਲਏ ਆ। ਇੱਕ ਦਾ ਨਾਂ ਕਿਸ਼ਨ ਹੈ, ਇੱਕ ਦਾ ਨਾਂ ਹੈਗਾ ਆ ਖੁੱਦੂ। ਇਹ ਦੋਨੋਂ ਜਿਹੜੇ ਅੱਗੇ ਡਿਫਾਲਟਰ ਨੇ, ਮਤਲਬ ਜੰਡਿਆਲੇ ਪਿੰਡ ਦੇ, ਇਹਨਾਂ ਨੂੰ ਦੋਵਾਂ ਨੂੰ ਫੜ ਕੇ ਇਹਨਾਂ ਨੇ ਗੋਲੀਆਂ, ਕਿਸ਼ਨ ਨੇ ਗੋਲੀਆਂ ਚਲਾਈਆਂ ਨੇ ਸਰਪੰਚ 'ਤੇ। ਜ਼ਖਮੀ ਕਿੰਨੇ ਹੋਏ ਜੀ? ਹਾਂਜੀ, ਕਿੰਨੇ ਬੰਦੇ ਜ਼ਖਮੀ ਹੋਏ? ਦੋ ਬੰਦੇ ਜ਼ਖਮੀ ਹੋਏ। ਨਸ਼ੇ ਦਾ ਕਾਰੋਬਾਰ ਕਰਦੇ ਕੋਈ? ਨਸ਼ੇ ਦਾ ਇਹ ਗੱਲ ਤਾਂ ਨਸ਼ੇ ਵਾਲੀ ਨਿਕਲੀ ਹੈ ਜੀ, ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਅਤੇ ਅਜੇ ਤੁਹਾਨੂੰ ਪਤਾ ਹੋਣੀ ਅਤੇ 2 ਮਿੰਟ ਪਹਿਲਾਂ ਦੀ ਗੱਲ ਹੋਈ ਹੈ, ਅਜੇ ਪੂਰੀ ਮਾਮਲੇ ਦਾ ਪਤਾ ਨਹੀਂ ਲੱਗਾ। ਬਟ ਇਹ ਆ ਵੀ ਮੌਕੇ 'ਤੇ ਬੰਦੇ ਆਪਾਂ ਫੜ ਲਏ ਜਾ ਕੇ ਦੋਨੋਂ ਹੀ, ਥਾਂ ਰਖਵਾ ਦੇ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਆਪਾਂ। ਇੱਕ ਪਿਸਤਲ ਫੜਿਆ ਉਹਨਾਂ ਕੋਲ ਜੀ ਮੌਕੇ 'ਤੇ। ਸਰਪੰਚ ਦੀ ਹਾਲਤ ਕਿਸ ਤਰ੍ਹਾਂ ਦੀ ਹੈ? ਸਰਪੰਚ ਦੀ ਹਾਲਤ ਬਿਲਕੁਲ ਠੀਕ ਹੈ ਜੀ, ਉਹ ਹਰਗੁਣਾ ਹੋਸਪਿਟਲ ਐਡਮਿਟ ਆ। ਕਿੱਥੇ ਲੱਗੀ ਉਹਦੀ ਗੋਲੀ? ਲੱਤ 'ਤੇ ਲੱਗੀ ਹੈ ਜੀ। ਗੈਂਗਸਟਰ ਨਹੀਂ, ਇਹ ਨਸ਼ੇ ਦੇ ਜ਼ਿਆਦਾ ਆਦੀ ਨੇ, ਗੈਂਗਸਟਰ ਵਾਲੀ ਤਾਂ ਗੱਲ ਨਹੀਂ ਹੈਗੀ ਸੀ, ਬਟ ਇਹ ਨਸ਼ੇ ਦੇ ਆਦੀ ਨੇ ਉਤਰਾਂ ਇਹਨਾਂ ਦੇ। ਨਵੀਆਂ ਅਤੇ ਤਾਜ਼ਾ ਤਰੀਨ ਖ਼ਬਰਾਂ ਸਭ ਤੋਂ ਪਹਿਲਾਂ ਦੇਖਣ ਲਈ ਸਾਡਾ ਯੂਟਿਊਬ ਚੈਨਲ ਲਾਈਕ ਕਰੋ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਅਤੇ ਨਾਲ ਹੀ ਦਬਾਓ ਘੰਟੀ ਦਾ ਬਟਨ।